चढ़े को
स्वर्ग नरक अमृत भिख ए सब स्वर्ग नरक अमृत भिख ए सब कंचन हर पैसा क्यों कंचन हर पैसा उस सरद निंदा बेद
सारा रिजल्ट दे दिता ने गुरु तेग बहादुर पातशाह जी का बाणी का सतवां शब्द है वो लाइन है वेद पुराण पढ़े को ए गुण असी पढ़ते बड़े हैं अखंड पाठां दी लड़ियां चल रही हैं दिन रात पढ़िया जा रहा है जेडे पढ़ा रहे ने उन्हां कोल सुनन दा टाइम भी नहीं पढ़िया बहुत जा रहा है पर ए नहीं समझिया जा रहा भी इस पढ़न दा गुण की है फायदा की है गुरु तेग बहादुर पातशाह जी ने आज सवाल खड़ा किया है कहने दुनिया का कोई काम ऐसा है जेड़ा कोई करे तो ये जाने ही ना भी इनका गुण की है फायदा की है
असी तुसी सारे कोई ना कोई आहर करने पर हर आहर दे पिछे एक आस ते हुंदी है ना इंदा लाभ आ है। बल्कि मैं ते कई बार कहना गुरुद्वारे भी कोई ताई आउंदा है उन्हें पता होवे तू कुछ मिलता है अरदास भी ताई करता है उन्हें पता होंदा है कि तू कुछ मिलता है ते जे हर किसी नूं पता होवे इत्थे कुछ नहीं मिलता एवें टाइम जाया करना है कोई ना आवे क्योंकि मनुख हर काम का कोई रिजल्ट चाहता कोई फायदा कोई लाभ चाहता है पर अज गुरु ने एक अजीब किस्म का सवाल साडे सामने खड़ा कर दिता है। भावें गुरु अर्जन पातशाह जी ने सुखमनी साहब विच ये सवाल पहला भी किया ते आख्या है कहन लगे नहीं जे हर गल पिछे यही मसला होवे कि एथों मिलदा की है लाभ की है ताई करना है फिर तो मतलब प्रस्ती हो गई मतलब दोस्त दुनिया अंदर कोई दोस्त भी पता लग जाए ना भी ये मतलब पीछे दोस्त बने तो उनकी दोस्ती टूट जाती है। तो गुरु ने बाणी बचा के तू तो मतलब प्रस्त हो गया गुरु को ही आना जे तेन पता है इतों कुछ मिलता है पर अज का गुरु तेग बहादुर पातशाह जी का एक सवाल है कहते ने मैं ये गुण दसना चाहना कि तेनू आस खत्म हो जाए इतों कुछ मिलता है जे तू आस ना लावे तो इनका मतलब प्रस्ती है दिल का प्यार नहीं। मैं एक बार की थी मोह विच ते प्रेम विच की अंतर है मोह कुछ चाहता है पकड़ करता है ये घर मेरा है ये परिवार मेरा है ये पुत्र मेरा है ये बैंक बैलेंस मेरा है उन्हें इसलिए संभाल रहा है क्योंकि उनके नाल मेहर जुड़ी हुई है मेहर जुड़ी हुई है जे मेरा ना हो मैनू की बैंक विचों किसी का अकाउंट लुटिया जाए मैनू की फर्क पैंदा है। सवाल तो मेरे दा है पर ये मोह की निशानी है मोह ने पकड़ की है कि मेरा है। एक है लफज प्रेम उत्थे मोह नहीं हुंदा उत्थे मेरा नहीं हुंदा उत्थे तेरा हुंदा है कि मैं तेरा हूं ये नहीं तू मेरा है। ये कहना कि मैं तेरा हूं सतगुरु ने बाणी अंदर अज का एक जड़ा अजीब सवाल किया है वो ये कि वेद पुराण धर्म ग्रंथा दे पढ़न का यह गुण यह लाभ है कि तेरे विचों आसा पकड़ मोह खत्म हो जाए मोह खत्म हो जाए। हम सारे शब्द नूं दोबारा दोहराओ पता लग जाएगा वेद पुराण पढ़े को यह गुण ए गुण केड़े हुण अगलियां लाइन पढ़ो लोभ मोह माया ममता फुण लोभ कुछ प्राप्ति बिना लोभ तो सतगुरु बाणी विच भी आख दिता अपने लोभ को की उम्मीद मैं मित्र बनाया तेनों अपने लोभ की खातर मैनू इतों कुछ मिलेगा
ਤੇ ਗੁਰੂ ਕਹਿੰਦੇ ਨਹੀਂ ਧਰਮ ਗ੍ਰੰਥਾਂ ਦੇ ਧਰਮ ਖੇਤਰ ਵਿੱਚ ਜਾ ਕੇ ਕੁਝ ਸਮਝਣ ਲਈ ਤੈਨੂੰ ਇੱਕ ਗੱਲ ਦਾ ਪਤਾ ਹੋਵੇ ਕਿ ਇੱਥੇ ਬਦਲਾਓ ਮਿਲਣਾ ਕੀ ਹੈ ਤਿਆਗ ਪਕੜ ਨਹੀਂ ਪ੍ਰੇਮ ਮੋਹ ਨਹੀਂ ਲੋਭ ਮੋਹ ਲੋਭ ਮੋਹ ਮਾਇਆ ਮਮਤਾ ਫੁਰਾ ਬਿਖੇਣ ਕੀ ਸੇਵਾ ਜ਼ਹਿਰ ਦਾ ਵਪਾਰੀ ਇੱਥੇ ਇੱਕ ਲਫ਼ਜ਼ ਨੂੰ ਫੜਾ ਦਿਆਂ ਇੱਥੇ ਲਫ਼ਜ਼ ਸੇਵਾ ਹੈ ਇਹਨੂੰ ਸਮਝਣਾ ਹੈ ਸੇਵਾ ਦਾ ਮਤਲਬ ਇਹ ਨਹੀਂ ਜਿਹਨੂੰ ਅਸੀਂ ਆਮ ਕਹਿੰਦੇ ਹਾਂ ਸੇਵਾ ਨੇ ਇੱਥੇ ਸੇਵਾ ਦਾ ਅਰਥ ਹੈ ਸੇਵਨ ਸੇਵਨ ਦਾ ਮਤਲਬ ਹੁੰਦਾ ਖਾਣਾ ਵਰਤਣਾ ਫਲਾਣੀ ਚੀਜ਼ ਮੈਂ ਸੇਵਨ ਕੀਤੀ ਹੈ ਹੈ ਕਹਿੰਦੇ ਨੇ ਬਿਖਿਆ ਦਾ ਸੇਵਨ ਕਰਨਾ ਜ਼ਹਿਰ ਦਾ ਸੇਵਨ ਕਰਨਾ ਉਹ ਹੈ ਮਾਇਆ ਮਮਤਾ ਫੁਨ ਕਹਿਣ ਲੱਗੇ ਮਾਇਆ ਮਮਤਾ ਫੁਨ ਬਿਖੇਣ ਕੀ ਸੇਵਾ ਹੋਰ ਨਹੀਂ ਤਾਂ ਜ਼ਹਿਰ ਦੀ ਸੇਵਾ ਥੋੜ੍ਹਾ ਕਰਨੀ ਹੈ ਸੇਵਨ ਕਰਨਾ ਮਨੁੱਖ ਅੱਜ ਜ਼ਹਿਰ ਦਾ ਸੇਵਨ ਕਰ ਰਿਹਾ ਵਰਤ ਰਿਹਾ ਖਾ ਰਿਹਾ ਬਿਖੇਣ ਕੀ ਸੇਵਾ ਹਰ ਸੋਗ ਪਰਸੇ ਜੇ ਨਾਹਨ ਹੁਣ ਇੱਥੇ ਨਾਲ ਨਾਲ ਹਰ ਚੀਜ਼ ਨੂੰ ਦੇਖਣਾ ਹੈ ਕਿ ਸੋਗ ਤੋਂ ਤਾਂ ਦੁਨੀਆਂ ਦਾ ਹਰ ਮਨੁੱਖ ਘਬਰਾਉਂਦਾ ਹੈ ਕਿਉਂਕਿ ਚਿੰਤਾ ਦਾ ਵਿਸ਼ਾ ਹੈ ਨਹੀਂ ਚਾਹੁੰਦਾ ਮੇਰੇ ਘਰ ਸੋਗ ਵਰਤ ਜਾਣ ਨਹੀਂ ਚਾਹੁੰਦਾ ਮੇਰੇ ਪਰਿਵਾਰ ਵਿੱਚ ਸੋਗ ਵਰਤ ਜਾਏ ਪਰ ਹਰ ਇੱਕ ਨਾਮ ਖੁਸ਼ੀ ਦਾ ਹੈ ਕਿਹੜਾ ਦੁਨੀਆਂ ਦਾ ਮਨੁੱਖ ਹੈ ਜਿਹੜਾ ਆਪਣੇ ਘਰ ਵਿੱਚ ਖੁਸ਼ੀ ਨਹੀਂ ਚਾਹੁੰਦਾ ਖੁਸ਼ੀ ਨਾਲ ਜੁੜਿਆ ਨਹੀਂ ਰਹਿਣਾ ਚਾਹੁੰਦਾ ਉਹ ਚਾਹੁੰਦਾ ਮੇਰਾ ਹਰ ਪਲ ਜਿਹੜਾ ਹੈ ਉਹ ਕਿਸੇ ਜ਼ਿੰਦਗੀ ਦੀ ਕਿਸੇ ਖੁਸ਼ੀ ਨਾਲ ਜੁੜ ਜਾਏ ਪਰ ਗੁਰੂ ਕਹਿੰਦੇ ਨੇ ਨਹੀਂ ਹਰ ਸੋਗ ਪਰਸੇ ਜੈ ਨਾਹਨ ਜਿਹਨੂੰ ਛੋ ਵੀ ਨਾ ਹੋਵੇ ਇਹ ਨਹੀਂ ਸੋਗ ਦੀ ਹਰਖ ਦੀ ਵੀ ਖੁਸ਼ੀ ਦੀ ਕਿਉਂਕਿ ਖੁਸ਼ੀ ਵੀ ਜਿਹੜੀ ਹੈ ਉਹ ਮਨੁੱਖ ਦੇ ਅੰਦਰ ਵਿਗਾੜ ਪੈਦਾ ਕਰਦੀ ਹੈ ਗੁਰੂ ਕਹਿੰਦੇ ਨੇ ਮੈਂ ਇਹੋ ਜਿਹੀ ਬਿਰਤੀ ਇਹੋ ਜਿਹਾ ਸਹਿਜ ਇਹੋ ਜਿਹੀ ਅਵਸਥਾ ਬਣਾ ਦੇਣਾ ਚਾਹੁੰਦਾ ਹਰ ਇੱਕ ਸੋਗ ਪਰਸੇ ਜੈ ਨਾਹਨ ਜਿਹਦੇ ਅੰਦਰ ਲੋਭ ਮੋਹ ਮਾਇਆ ਮਮਤਾ ਵਿਖਿਆ ਜ਼ਹਿਰ ਦਾ ਸੰਬੰਧ ਨਾ ਹੋਵੇ ਜਿਹਦੇ ਅੰਦਰ ਹਰ ਇੱਕ ਤੇ ਸੋਗ ਦਾ ਟਿਕਾਣਾ ਵੀ ਨਾ ਹੋਵੇ ਗੁਰੂ ਕਹਿੰਦੇ ਨੇ ਉਹਨੂੰ ਰੱਬ ਸਰੂਪ ਸਮਝ ਲਏ ਸੋ ਮੂਰਤ ਹੈ ਦੇਵਾ ਸਮਝ ਲਈ ਵੀ ਇਹ ਰੱਬ ਦਾ ਰੂਪ ਹੈ ਨਾ ਖੁਸ਼ੀ ਹੋਵੇ ਨਾ ਗਮੀ ਹੋਵੇ ਨਾ ਲੋਭ ਹੋਵੇ ਨਾ ਮੋਹ ਹੋਵੇ ਅਗਲੇ ਪਾਸੇ ਇੱਕ ਹੋਰ ਲਫ਼ਜ਼ ਕਹਿਣ ਲੱਗੀ ਜ਼ਰਾ ਇਸ ਸ਼ਬਦ ਨੂੰ ਬਹੁਤ ਢੰਗ ਨਾਲ ਵਿਚਾਰਨਾ ਗੁਰੂ ਕਹਿੰਦੇ ਨੇ ਸੁਰਗ ਨਰਕ ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਕਿਉਂਕਿ ਗੁਰਬਾਣੀ ਨੂੰ ਜਿੰਨੀ ਦੇਰ ਆਪਾਂ ਟਿਕ ਕੇ ਨਹੀਂ ਵਿਚਾਰਾਂਗੇ ਉਸਦੇ ਭਾਵ ਨਹੀਂ ਸਮਝ ਸਕਾਂਗੇ ਕਹਿੰਦੇ ਨੇ ਮੈਨੂੰ ਸੁਰਗ ਦੀ ਲੋੜ ਵੀ ਨਾ ਹੋਵੇ ਹੈਂ ਅਸੀਂ ਤਾਂ ਸੁਰਗ ਨੂੰ ਬੜਾ ਪਿਆਰਾ ਸਮਝਦੇ ਹਾਂ ਕੋਈ ਚਲਾ ਜਾਏ ਨਾ ਉਹਦਾ ਨਾਮ ਪਹਿਲਾਂ ਹੀ ਸੁਰਗਵਾਸੀ ਕਹਿੰਦੇ ਭਾਵੇਂ ਉਹ ਸੁਰਗਵਾਸੀ ਹੋਵੇ ਨਾ ਹੋਵੇ ਪਰ ਸਾਨੂੰ ਪਿਆਰਾ ਲਫ਼ਜ਼ ਲੱਗਦਾ ਇਸ ਲਈ ਅਸੀਂ ਸੁਰਗਵਾਸੀ ਜੋੜ ਦਿੰਦੇ ਹਾਂ ਪਰ ਗੁਰੂ ਇੱਕ ਖਿਆਲ ਦਿੰਦੇ ਨੇ ਕਹਿੰਦੇ ਨੇ ਇਹ ਹੀ ਨਹੀਂ ਵੀ ਨਰਕ ਤੋਂ ਡਰੇ ਸੁਰਗ ਤੋਂ ਵੀ ਡਰੇ
ਇਹ ਨਹੀਂ ਨਰਕ ਨਾਲ ਦੀ ਚਾਹਤ ਨਾ ਰੱਖੇ। ਨਰਕ ਤੋਂ ਤਾਂ ਹਰ ਮਨੁੱਖ ਨੇ ਡਰਨਾ ਹੀ ਡਰਨਾ, ਉਸ ਤੋਂ ਪਰਹੇਜ਼ ਕਰਨਾ ਹੀ ਕਰਨਾ। ਪਰ ਕਹਿੰਦੇ ਨੇ ਸੁਰਗ ਤੋਂ ਵੀ ਪਰਹੇਜ਼ ਕਰੇ। ਔਰ ਮੈਂ ਹੈਰਾਨ ਹਾਂ, ਇਹ ਇਸ ਐਸੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਨਹੀਂ ਅਨੇਕਾਂ ਨੇ। ਗੁਰੂ ਕਹਿੰਦੇ ਨੇ ਸੁਰਗ ਨਰਕ ਤੇ ਮੈਂ ਰਹਾਂ, ਸੁਰਗ ਨਰਕ ਤੇ ਮੈਂ ਰਹਾਂ, ਸਤਿਗੁਰ ਕੇ ਪ੍ਰਸਾਦ ਸੁਰਗ ਬਾਸ ਨਹੀਂ ਬਾਛੀਐ। ਸੁਰਗਾਂ ਵਿੱਚ ਵਾਸ ਲੈਣਾ ਕਿਤੇ ਮਨ ਅੰਦਰ ਚਿੱਤ ਵੀ ਨਹੀਂ ਨਾ ਕਰੀ, ਸੋਚੀ ਵੀ ਨਾ, ਮੰਗ ਵੀ ਨਾ ਕਿਤੇ, ਆਸ ਵੀ ਨਾ ਰੱਖ ਲਈ। ਸੁਰਗ ਵਾਸ ਨਾ ਬਾਛੀਐ ਤੇ ਨਰਕ ਕੁੱਕ ਤੋਂ ਕਿਤੇ ਡਰੀ ਨਾ। ਹੁਣ ਅਜੀਬ ਗੱਲ ਹੈ, ਸਾਡੇ ਆਮ ਜੀਵਨ ਦੇ ਖਿਆਲਾਂ ਦੇ ਉਲਟ ਇਹ ਗੱਲ ਸਾਰੀ ਸਮਝਣ ਵਾਲੀ ਹੈ। ਸੁਰਗ ਵਾਸ ਨਾ ਬਾਛੀਐ, ਗਰੀਏ ਨਾ ਨਰਕ ਨਿਵਾਸ। ਨਰਕ ਤੋਂ ਡਰੀ ਨਾ ਤੇ ਸੁਰਗ ਦੀ ਵਾਸ਼ਨਾ ਨਾ ਰੱਖੀ, ਇੱਛਾ ਹੀ ਨਾ ਰੱਖੀ। ਬਲਕਿ ਮੈਂ ਤੇ ਹੈਰਾਨ ਹੋਇਆ, ਗੁਰਬਾਣੀ ਅੰਦਰ ਬੈਕੁੰਠ ਦਾ ਲਫ਼ਜ਼ ਵੀ ਵਰਤ ਲਿਆ ਗਿਆ। ਜਬ ਲਗ ਬਣ ਬੈਕੁੰਠ ਕੀ ਆਸ, ਗੁਰਬਾਣੀ ਦਾ ਸ਼ਬਦ ਹੈ। ਜੇ ਤੇਰੇ ਮਨ ਵਿੱਚ ਬੈਕੁੰਠ ਦੀ ਵੀ ਆਸ ਹੈ ਨਾ, ਤੇਰਾ ਰੱਬ ਨਾਲ ਸੰਬੰਧ ਨਹੀਂ ਜੁੜ ਸਕਦਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਦੇਖਣਾ ਅਸਲ ਵਿੱਚ ਕੀ ਹੈ, ਗੁਰੂ ਕਹਿੰਦਾ ਮੈਂ ਤੇਰੀਆਂ ਆਸ਼ਾਵਾਂ ਇੱਛਾ ਆਸਾ ਖਤਮ ਕਰਨਾ ਚਾਹੁੰਦਾ, ਕਿਉਂਕਿ ਆਸਾ ਹਮੇਸ਼ਾ ਬੰਧਨੀ ਬਣਦੀ ਹੈ। ਤੂੰ ਬੰਧਨ ਵਿੱਚ ਬੰਨਿਆ ਹੋਇਆ ਹੈ ਆਸਾ ਦੇ, ਕਿਉਂਕਿ ਆਸਾ ਹਮੇਸ਼ਾ ਜਿਹੜੀਆਂ ਚੀਜ਼ਾਂ ਤੈਨੂੰ ਚੰਗੀਆਂ ਲੱਗਦੀਆਂ ਨੇ ਉਹਨਾਂ ਦੀ ਆਸਾ ਬਣਦੀ ਹੈ। ਜਿਹੜੀ ਉਹ ਤੇਰੀਆਂ ਨਿਗਾਹ ਵਿੱਚ ਚੰਗੀਆਂ ਨਹੀਂ, ਕਦੇ ਉਹਨਾਂ ਦੀ ਵੀ ਆਸਾ ਬਣੀ। ਤੇ ਗੁਰੂ ਨੇ ਕਹਿ ਦਿੱਤਾ ਆਸਾ ਮਨਸਾ ਬੰਧਨੀ ਬਾਈ, ਕਿਉਂਕਿ ਤੇਰਾ ਕਰਮ ਧਰਮ ਜਿੰਨਾ ਨਾ ਉਹ ਸਾਰਾ ਆਸਾ ਤੇ ਖੜਾ ਹੈ। ਤੈਨੂੰ ਸੁੱਖ ਦੀ ਆਸਾ ਹੈ, ਕਦੀ ਦੁੱਖ ਦੀ ਵੀ ਆਸਾ ਰੱਖੀਏ। ਤੈਨੂੰ ਸਵਰਗ ਦੀ ਆਸਾ ਹੈ, ਕਦੇ ਨਰਕ ਦੀ ਵੀ ਆਸਾ ਰੱਖੀਏ। ਤੈਨੂੰ ਹਰਖ ਦੀ ਆਸਾ ਹੈ, ਕਦੀ ਸੋਗ ਦੀ ਆਸਾ ਵੀ ਰੱਖੀਏ। ਤੇਰੀ ਚੋਣ ਦਾ ਮਸਲਾ ਆ ਗਿਆ। ਤੂੰ ਜਿੰਨੇ ਕੰਮ ਕਰ ਰਿਹਾ ਹੈ ਉਹ ਸਾਰੇ ਸੁੱਖ ਲਈ ਕਰ ਰਿਹਾ, ਦੁੱਖ ਲਈ ਕੋਈ ਨਹੀਂ ਕਰ ਰਿਹਾ। ਹਾਲਾਂਕਿ ਉਹਦੇ ਵਿੱਚੋਂ ਦੁੱਖ ਪੈਦਾ ਹੋ ਰਿਹਾ। ਗੁਰੂ ਕਹਿੰਦੇ ਨੇ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ। ਚੋਰ ਚੋਰੀ ਕਰਨ ਗਿਆ ਸੀ ਕਿ ਪਰਾਇਆ ਧਨ ਬਿਨਾਂ ਕਮਾਏ ਹੱਥ ਆ ਜਾਏਗਾ, ਸਾਰੀ ਜ਼ਿੰਦਗੀ ਸੁੱਖ ਪਾਵਾਂਗਾ, ਪਰ ਸੰਨ ਲਾਉਂਦਾ ਫੜਿਆ ਗਿਆ। ਹੈਂ, ਗਿਆ ਤਾਂ ਸੁੱਖ ਲਈ ਸੀ, ਦੁੱਖ ਵਿੱਚ ਪੈ ਗਿਆ। ਗੁਰੂ ਨੇ ਐਵੇਂ ਨਹੀਂ ਕਿਹਾ, ਬਾਣੀ ਅੰਦਰ ਹਰ ਗੱਲ ਦਾ ਜਵਾਬ ਹੈ। ਸਤਿਗੁਰੂ ਕਹਿੰਦੇ ਨੇ ਅਜੀਬ ਗੱਲ ਹੈ, ਮੈਨੂੰ ਇਹੋ ਜਿਹਾ ਸੁੱਖ ਚਾਹੀਦਾ ਹੀ ਨਹੀਂ ਜਿਸ ਸੁੱਖ ਦੀ ਆਸਾ ਦੁੱਖ ਵਿੱਚ ਪਾ ਦੇਵੇ। ਜਿਹੜੇ ਵਿਚਾਰੇ ਓਵਰ ਟਾਈਮ ਵੀ ਲਗਾਉਂਦੇ ਨੇ, ਸੁੱਖ ਲਈ ਲਗਾਉਂਦੇ ਨੇ, ਕੋਈ ਸੁੱਖ ਮਿਲਿਆ ਦੌਲਤ ਕਮਾ ਲਵਾਂਗੇ, ਨਹੀਂ ਤਾਂ ਕਿੰਨਾ ਦਿਲ ਕਰਦਾ ਹੈ। ਸਰੀਰ ਦੀ ਥਕਾਵਟ ਹੁੰਦੀ ਹੈ, ਰਾਤਾਂ ਨੂੰ ਜਾਗਦੇ ਨੇ, ਪਰ ਕੋਈ ਆਸਾ ਹੈ ਉਹ ਹੈ ਸੁੱਖ ਦੀ। ਗੁਰੂ ਕਹਿੰਦੇ ਤੈਨੂੰ ਆਸਾ ਹੀ ਇੱਕ ਜਾਲ, ਮਾਇਆ ਮੋਹ ਨੇ ਇੱਕ ਆਸਾ ਤ੍ਰਿਸ਼ਨਨ ਦਾ ਜਾਲ ਵਿਛਾ ਦਿੱਤਾ, ਤੂੰ ਉਹਦੇ ਬੰਧਨ ਵਿੱਚ ਵੱਜ ਗਿਆ ਅਤੇ ਮੈਂ ਤੈਨੂੰ ਉਹਦੇ ਬੰਧਨ ਤੋਂ ਛੁਡਾਉਣਾ ਚਾਹੁੰਦਾ। ਅਤੇ ਉਹਦੇ ਬੰਧਨ ਤੋਂ ਤਾਂ ਹੀ ਛੁੱਟੇਗਾ ਜੇ ਤੂੰ ਆਸਾ ਹਰ ਕਿਸਮ ਦੀ ਖਤਮ ਕਰੇਗਾ, ਇੱਕ ਨਿਰੰਕਾਰ ਦੇ ਹੁਕਮ ਅਤੇ ਉਹਦੀ ਮਰਜ਼ੀ 'ਤੇ ਜਿਸ ਦਿਨ ਨਿਰਭਰ ਹੋ ਜਾਏਗਾ, ਸੁੱਖ ਦੁੱਖ ਤੇਰੀ ਆਗਿਆ ਪਿਆਰੇ, ਸੁੱਖ ਦੁੱਖ ਤੇਰੀ ਆਗਿਆ ਪਿਆਰੇ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਦਿਹਾਈ।
ਜੇ ਭੁੱਖ ਦੇ ਤਹਿਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਗੁਰੂ ਅਰਜਨ ਪਾਤਸ਼ਾਹ ਜੀ, ਮੈਂ ਹੈਰਾਨ ਹੁੰਦਾ ਵੈਸੇ, ਅੱਜ ਅਸੀਂ ਉਹ ਪੁਰਬ ਵੀ ਮਨਾ ਰਹੇ ਹਾਂ, ਔਰ ਬਲਕਿ ਬੜੀ ਹੈਰਾਨਗੀ ਦੀ ਗੱਲ ਹੈ ਕਿਉਂਕਿ ਗੁਰੂ ਨੂੰ ਅਸੀਂ ਦੇਹ ਨਹੀਂ ਸਮਝਦੇ। ਨਿਯਮ ਦੇ ਮੁਤਾਬਕ ਗੁਰਮਤ ਅਨੁਸਾਰ ਗੁਰੂ ਦੇਹ ਨਹੀਂ, ਗੁਰੂ ਜੋਤ ਹੈ, ਗੁਰੂ ਸਿਧਾਂਤ ਹੈ। ਇਸ ਲਈ ਸਾਰਾ ਸਿਧਾਂਤ ਇਕੱਤਰ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਦਿੱਤਾ ਅਤੇ ਇਸ ਸਿਧਾਂਤ ਨੂੰ ਅੱਜ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਆਖਦੇ ਹਾਂ, ਕਿਉਂਕਿ ਸਿਧਾਂਤ ਗੁਰੂ ਹੈ। ਉਹ ਸਾਰੇ ਜਾਮਿਆਂ ਵਿੱਚ ਇੱਕ ਹੈ। ਸਾਡਾ ਭੁਲੇਖਾ ਹੈ ਕਿ ਅਸੀਂ ਸਮਝ ਨਹੀਂ ਸਕੇ। ਅਸੀਂ ਕਈ ਵਾਰੀ, ਕਈ ਲੋਕ ਇਹ ਸਮਝਦੇ ਨੇ ਜਿਹਨਾਂ ਅੰਮ੍ਰਿਤ ਨਹੀਂ ਛਕਿਆ ਛਕਣਾ ਜਾਂ ਨਹੀਂ ਕਰ, ਉਹ ਕਹਿਣਗੇ ਜੀ ਅਸੀਂ ਗੁਰੂ ਨਾਨਕ ਦੇ ਸਿੱਖ ਹੀ ਸਹੀ। ਹੈ ਗੁਰੂ ਨਾਨਕ ਨੇ ਵੀ ਤਾਂ ਅੰਮ੍ਰਿਤ ਦਿੱਤਾ ਹੈ, ਉਹ ਬਾਣੀ ਦਾ ਅੰਮ੍ਰਿਤ ਦਿੱਤਾ ਹੈ। ਆਸਾ ਦੀ ਵਾਰ ਗੁਰੂ ਨਾਨਕ ਦੀ ਪੜ੍ਹਨੀ, ਜਿੱਥੇ ਗੁਰੂ ਨਾਨਕ ਆਖ ਰਹੇ ਨੇ ਕਿ ਜਿੰਨਾ ਗੁਰਬਾਣੀ ਮਨ ਭਾਈਆ, ਚੌਥੇ ਜਾਮੇ ਵਿੱਚ ਕਹਿ ਰਹੇ ਨੇ ਜਿੰਨਾ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ, ਉਹਨੇ ਅੰਮ੍ਰਿਤ ਛਕ ਲਿਆ। ਜਿਹਨਾਂ ਨੂੰ ਗੁਰਬਾਣੀ ਨਾਲ ਮੋਹ ਹੋ ਗਿਆ, ਪਿਆਰ ਹੋ ਗਿਆ, ਉਹਨਾਂ ਨੇ ਅੰਮ੍ਰਿਤ ਛਕ ਲਿਆ। ਇਹ ਬਾਣੀ ਜੋ ਜਿਉਂ ਜਾਣੇ ਅੰਦਰ ਚਲਾ ਗਿਆ। ਇੱਕ ਖਿਆਲ ਕਰਿਓ, ਜਿਹੜੀ ਮੈਂ ਗੱਲ ਦੇਖਣਾ ਔਰ ਅੱਜ ਮੇਰੇ ਸਾਹਮਣੇ ਹੋਰ ਸਪਸ਼ਟ ਹੋਈ ਹੈ ਕਿ ਗੁਰੂ ਦੇਹ ਨਹੀਂ, ਗੁਰੂ ਸਿਧਾਂਤ ਹੈ, ਗੁਰੂ ਜੋਤ ਹੈ। ਇਹੋ ਕਾਰਨ ਹੈ ਦੇਹਾਂ ਬਦਲੀਆਂ ਨੇ, ਜਾਮੇ ਬਦਲੇ ਨੇ, ਸਿਧਾਂਤ ਨਹੀਂ ਬਦਲਿਆ। ਹੁਣ ਆਹ ਸ਼ਬਦ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਿਹਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਅਤੇ ਇਹਦਾ ਫੈਸਲਾ ਅਖੀਰ 'ਤੇ ਕੀ ਕਹਿੰਦੇ ਨੇ, ਕਹਿੰਦੇ ਨੇ ਜਿਹੜਾ ਮਨੁੱਖ ਇਸ ਆਸਾ ਤ੍ਰਿਸ਼ਨਾ ਦੇ ਬੰਧਨ ਤੋਂ ਮੁਕਤ ਹੋ ਗਿਆ, ਦੁੱਖ ਸੁੱਖ ਜੈ ਪਰਸੈ, ਦੁੱਖ ਸੁੱਖ ਇਹ ਬਾਧਿਓ ਜੈ ਨਾਹਿਨ, ਜਿਹੜਾ ਦੁੱਖ ਸੁੱਖ ਦੇ ਇਸ ਬੰਧਨ ਵਿੱਚ, ਆਸਾ ਦੀ ਬੰਧਨੀ ਬੰਦਕਾਰੀ ਵਿੱਚ ਨਾ ਬੱਝਿਆ, ਕਿਉਂਕਿ ਜਿੰਨਾ ਕੁਝ ਮਨੁੱਖ ਕਰ ਰਿਹਾ ਉਹ ਸਾਰਾ ਆਸਾ ਤ੍ਰਿਸ਼ਨਾ ਦੇ ਵਿੱਚ ਕਰ ਰਿਹਾ, ਜਿਹੜਾ ਨਾ ਬੱਝਿਆ ਉਹਨੂੰ ਗਿਆਨੀ ਗਿਆਨਵਾਨ ਸਮਝੋ, ਅਤੇ ਸੰਸਾਰ ਅੰਦਰ ਮੁਕਤ ਵੀ ਉਸੇ ਨੂੰ ਜਾਣੋ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅੱਜ ਵਾਲਾ ਸ਼ਬਦ ਹੈ ਜਿਹਦੇ 'ਚ ਰਿਜ਼ਲਟ ਇਹ ਹੈ, ਦੁੱਖ ਸੁੱਖ ਇਹ ਬਾਧਿਓ ਜੈ ਨਾਹਿਨ, ਤੈਂ ਤੁਮ ਜਾਣੋ ਗਿਆਨੀ, ਨਾਨਕ ਮੁਕਤ ਤਾਹੇ ਤੁਮ ਮਾਨੋ ਇਹ ਬਿਦ ਕੋ ਜੋ ਪ੍ਰਾਣੀ। ਇਹ ਇੱਥੇ ਲਫਜ਼ ਇਹ ਹੈ ਅਤੇ ਉੱਥੇ ਵੀ ਇਹ ਹੈ ਜਿੱਥੇ ਕਹਿੰਦੇ ਨੇ ਵੇਦ ਪੁਰਾਣ ਪੜ੍ਹੇ ਕੋ ਇਹ ਗੁਣ। ਵੇਦ ਪੁਰਾਣ ਸਿਮਰਤ ਸ਼ਾਸਤਰ ਭਾਵ ਧਰਮ ਗ੍ਰੰਥ ਪੜ੍ਹਨ ਦਾ ਫਾਇਦਾ ਤਾਂ ਹੈ ਜੇ ਤੂੰ ਇਹ ਗੁਣ ਲੈ ਲਵੇਂ। ਉਹ ਗੁਣ ਇਹ ਕਿ ਤੇਰੇ ਕੋਲ ਮੋਹ, ਹਰ ਸੋਗ ਆਸਾ ਤ੍ਰਿਸ਼ਨਾ, ਹਰ ਕਿਸਮ ਦੀ ਆਸਾ ਛੱਡ ਕੇ ਕੇਵਲ ਮਾਲਕ ਦੀ ਮਰਜ਼ੀ 'ਤੇ ਨਿਰਭਰ ਹੋ ਜਾਏ। ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਅਤੇ ਗੁਰੂ ਅਰਜਨ ਸਾਹਿਬ ਵੀ ਇਹੋ ਗੱਲ ਕਹਿ ਰਹੇ ਨੇ, ਕਹਿੰਦੇ ਨੇ ਪ੍ਰਭ ਕੀ ਆਗਿਆ ਆਤਮ ਹਿਤਾਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਮੁਕਤੀ ਦਾ ਜ਼ਿਕਰ ਕਰ ਰਹੇ ਨੇ, ਨਾਨਕ ਮੁਕਤ ਤਾਂ ਹੈ ਤੂੰ ਮਾਨੂੰ, ਅਤੇ ਗੁਰੂ ਅਰਜਨ ਪਾਤਸ਼ਾਹ ਵੀ ਇਹੋ ਗੱਲ ਕਰ ਰਹੇ ਨੇ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਅਤੇ ਗੱਲ ਵੀ ਸਾਰੀ ਮਿਲਦੀ ਹੈ, ਇੱਥੇ ਗੁਰੂ ਤੇਗ ਬਹਾਦਰ ਨੂੰ ਵੀ ਪਾਤਸ਼ਾਹ ਕਹਿ ਰਹੇ ਨੇ ਹਰ ਇੱਕ ਸੋਗ ਪਰਸੈ ਜੈ ਨਾਹਿਨ, ਅਤੇ ਉੱਧਰ ਗੁਰੂ ਅਰਜਨ ਪਾਤਸ਼ਾਹ ਵੀ ਇਹੋ ਗੱਲ ਕਹਿ ਰਹੇ ਨੇ। ਤੈਸਾ ਹਰ ਇੱਕ ਤੈਸਾ ਉਸ ਸੋਗ, ਸਦਾ ਆਨੰਦ
ਦਾ ਆਨੰਦ ਤੈ ਨਹੀਂ ਵਿਯੋਗ ਤੈਸਾ ਸਵਰਨ ਤੈਸੀ ਉਸ ਮਾਟੀ ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਗੁਰੂ ਅਰਜਨ ਪਾਤਸ਼ਾਹ ਕਹਿ ਰਿਹਾ ਨੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਇਹੋ ਕਹਿ ਰਹੇ ਨੇ। ਹੁਣ ਤੁਹਾਡੇ ਸਾਹਮਣੇ ਲਾਈਨ ਆਈ ਉਹ ਹੈ ਕਿ ਅੰਮ੍ਰਿਤ ਬਿਖ ਇਹ ਸਭ ਕਿਉਂ ਕੰਚਨ ਆ ਰਿਹਾ ਪੈਸਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਹਦੇ ਚ ਵੀ ਅੰਮ੍ਰਿਤ ਬਿਖ ਦੋਵਾਂ ਦਾ ਜ਼ਿਕਰ ਆਇਆ ਹੈ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਵੀ ਅੰਮ੍ਰਿਤ ਬਿਰਖ ਦੋਵਾਂ ਦਾ ਜ਼ਿਕਰ। ਹੁਣ ਕਦੀ ਆਪਾਂ ਆਖੀਏ ਅੰਮ੍ਰਿਤ ਤੇ ਜ਼ਹਿਰ ਇੱਕ ਹੋ ਸਕਦੀ ਹੈ? ਸਾਡੇ ਖਿਆਲਾਂ 'ਚ ਅਸੀਂ ਆਖ ਸਕਦੇ ਹਾਂ ਵੀ ਇਹ ਜ਼ਹਿਰ ਹੀ ਅੰਮ੍ਰਿਤ ਹੈ, ਅੰਮ੍ਰਿਤ ਹੀ ਜ਼ਹਿਰ ਹੈ, ਕਹਿ ਸਕਦੇ ਹਾਂ? ਪਰ ਕਹਿ ਰਹੇ ਨੇ ਗੁਰੂ ਅਰਜਨ ਪਾਤਸ਼ਾਹ, ਗੁਰੂ ਤੇਗ ਬਹਾਦਰ ਪਾਤਸ਼ਾਹ ਦੋਨੋਂ ਕਹਿ ਰਹੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਕਹਿ ਰਹੇ ਨੇ ਅੰਮ੍ਰਿਤ ਬਿਖ ਇਹ ਸਭ ਕਿਉਂ ਕੰਚਨ ਆ ਰਿਹਾ ਪੈਸਾ, ਲੋਭ ਮੋਹ ਅੰਮ੍ਰਿਤ ਬਿਖ ਇਹ ਸਭ ਕਿਉਂ ਕੰਚਨ ਆ ਰਿਹਾ ਪੈਸਾ। ਤੇ ਗੁਰੂ ਅਰਜਨ ਪਾਤਸ਼ਾਹ ਵੀ ਕਹਿ ਰਹੇ ਨੇ ਤੈਸਾ ਅੰਮ੍ਰਿਤ ਤੈਸੀ ਬਿਖਾਟੀ ਤੈਸਾ ਮਾਨ ਤੈਸਾ ਅਭਿਮਾਨ ਤੈਸਾ ਰੰਕ ਤੈਸਾ ਰਾਜਾਨ। ਪਰ ਇੱਕ ਗੱਲ ਸਮਝਾ ਰਹੇ ਨੇ ਉਹ ਹੈ ਜੋ ਵਰਤਾਏ ਸਾਈ ਜੁਗਤ। ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ, ਆਪਣੀਆਂ ਆਸਾਂ ਦੇ ਬੰਧਨਾਂ ਵਿੱਚੋਂ ਨਿਕਲਣਾ, ਆਸਾ ਮਨਸਾ ਬੰਧਨੀ ਭਾਈ। ਮੈਨੂੰ ਮਹਾਂਪੁਰਸ਼ਾਂ ਦੀ ਇੱਕ ਗੱਲ ਯਾਦ ਹੋ ਕੇ ਵੀ ਕਹਿੰਦੇ ਸਨ, ਜੇ ਇੱਕ ਆਮ ਕਹਾਵਤ ਵੀ ਹੈ ਕਿ ਮਾਂ ਪੁੱਤਰ ਨੂੰ ਮਾਰੇਗੀ ਅਤੇ ਮਾਰ ਕੇ ਛਾਵੇਂ ਸੁੱਟੇਗੀ ਧੁੱਪੇ ਦੀ, ਪਰ ਪੰਜਾਬੀ ਦੀ ਕਹਾਵਤ ਬਣੀ ਹੋਈ ਮਾਂ ਪੁੱਤਰ ਨੂੰ ਮਾਰਦੀ ਹੈ ਅਤੇ ਮਾਰ ਕੇ ਜੇ ਬਾਹਰ ਸੁੱਟਦੀ ਹੈ ਨਾ ਤਾਂ ਫਿਰ ਵੇਖਦੀ ਹੈ ਵੀ ਧੁੱਪ ਹੈ ਬਾਹਰ ਛਾਵੇਂ ਸੁੱਟੀ। ਅਤੇ ਕਹਿੰਦੇ ਹੁੰਦੇ ਸਨ ਗੁਰੂ ਜੀ ਨਾਰਾਜ਼ ਵੀ ਹੁੰਦਾ ਹੈ ਤਾਂ ਤੇਰੇ ਭਲੇ ਲਈ, ਜੇ ਤੇਰੇ ਸਾਹਮਣੇ ਦੁੱਖ ਵੀ ਲਿਆਉਂਦਾ ਹੈ ਨਾ ਤਾਂ ਇਸ ਲਈ ਨਹੀਂ ਕਿ ਦੁਖੀ ਹੋਵੇ, ਬਲਕਿ ਇਸ ਲਈ ਕਿ ਤੈਨੂੰ ਸਮਝਾ ਜਾਵੇ ਦੁੱਖ ਦਾਰੂ ਸੁਖ ਰੋਗ ਭਇਆ। ਇਹੋ ਹੀ ਗੱਲ ਗੁਰੂ ਤੇਗ ਬਹਾਦਰ ਸਮਝਾਉਣਾ ਚਾਹੁੰਦੇ ਨੇ, ਇਹੋ ਗੱਲ ਗੁਰੂ ਅਰਜਨ ਪਾਤਸ਼ਾਹ ਵੀ ਸਮਝਾਉਣਾ ਚਾਹੁੰਦੇ ਨੇ। ਔਰ ਜੇ ਇਹ ਵੀ ਨਹੀਂ ਕਿ ਨਿਰਾ ਸਿਰਫ ਜ਼ਬਾਨੀ ਸਮਝਾਉਣਾ ਚਾਹੁੰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੋਤ ਕਿਉਂਕਿ ਇੱਕੋ ਹੈ, ਗੁਰੂ ਦਾ ਕ੍ਰਿਸ਼ਮਾ ਕਰਤੱਵ ਵੀ ਇੱਕੋ ਹੈ, ਇਸ ਲਈ ਸਾਰੀ ਜੀਵਨ ਕਹਾਣੀ ਵੀ ਪੜ੍ਹ ਲਓ। ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਅਤੇ ਚਾਂਦਨੀ ਚੌਂਕ ਵਿੱਚ ਦੋਵਾਂ ਥਾਵਾਂ 'ਤੇ ਸਹਿਜ ਵਿੱਚ ਨੇ, ਕਿਸੇ ਥਾਂ 'ਤੇ ਸੋਗ ਨੇ, ਕਦੇ ਅਨੰਦਪੁਰ ਵਿੱਚ ਨੇ ਕਦੇ ਚਾਂਦਨੀ ਚੌਂਕ ਵਿੱਚ ਨੇ। ਗੁਰੂ ਅਰਜਨ ਪਾਤਸ਼ਾਹ ਕਦੀ ਦਰਬਾਰ ਸਾਹਿਬ ਦੇ ਸਿੰਘਾਸਨ 'ਤੇ ਨੇ ਅਤੇ ਕਦੇ ਤੱਤੀਆਂ ਲੋਹਾਂ 'ਤੇ ਨੇ। ਪਰ ਵੇਖਿਆ ਜੇ ਤੱਤੀਆਂ ਅਤੇ ਲੋਹਾਂ 'ਤੇ ਜਾ ਕੇ ਹਰਿਮੰਦਰ ਦੇ ਦਰਬਾਰ ਸਾਹਿਬ ਦੇ ਸਿੰਘਾਸਨ 'ਤੇ ਬੈਠਣ ਵਾਲਾ ਉਹਦੀ ਕਿਤੇ ਅਸੀਰ ਨਿਕਲੀ ਹੋਵੇ, ਦੋਵਾਂ ਥਾਵਾਂ 'ਤੇ ਪ੍ਰਸੰਨ। ਜੇ ਗੁਰੂ ਤੇਗ ਬਹਾਦਰ ਚਾਂਦਨੀ ਚੌਂਕ ਅਤੇ ਅਨੰਦਪੁਰ ਨੂੰ ਇੱਕੋ ਜਿਹਾ ਸਮਝ ਸਕਦੇ ਨੇ, ਜੇ ਗੁਰੂ ਅਰਜਨ ਪਾਤਸ਼ਾਹ ਤੱਤੀਆਂ ਲੋਹਾਂ ਨੂੰ ਅਤੇ ਦਰਬਾਰ ਸਾਹਿਬ ਦੇ ਸਿੰਘਾਸਨ ਨੂੰ ਇੱਕੋ ਰਸ ਸਮਝ ਸਕਦੇ ਨੇ ਤਾਂ ਇੱਥੇ ਬਸ ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਵੀ ਅਨੰਦਪੁਰ ਅਤੇ ਮਾਛੀਵਾੜੇ ਦੇ ਜੰਗਲ ਨੂੰ ਇੱਕੋ ਜਿਹਾ ਸਮਝ ਰਹੇ ਨੇ। ਇਹ ਸਾਰਾ ਕੁਝ ਸਾਬਤ ਕਰਦਾ ਹੈ, ਮੈਂ ਜਿੱਥੇ ਖਲੋਣਾ ਚਾਹੁੰਦਾ, ਕਿ ਗੁਰੂ ਇੱਕ ਹੈ, ਜਾਮੇ ਵੱਖਰੇ ਵੱਖਰੇ ਨੇ, ਜੋਤ ਇੱਕ ਹੈ, ਦੇਹਾਂ ਵੱਖਰੀਆਂ ਵੱਖਰੀਆਂ ਨੇ, ਸਿਧਾਂਤ ਇੱਕ ਹੈ ਅਤੇ ਸਰੀਰ ਵੱਖਰੇ ਵੱਖਰੇ ਨੇ। ਇਸ ਲਈ ਸਿਧਾਂਤ ਮੁਤਾਬਕ
ਗੁਰੂ ਤੇਗ ਬਹਾਦਰ ਪਾਤਸ਼ਾਹ ਅੱਜ ਸਮਝਾ ਰਹੇ ਨੇ, ਕਹਿੰਦੇ ਨੇ ਬਾਣੀ ਵਿੱਚੋਂ ਗੁਰੂ ਸਿਧਾਂਤ ਸਮਝਣ ਵਾਲਿਆ, ਜੇ ਤੂੰ ਆਹ ਗੱਲ ਨਹੀਂ ਸਮਝਦਾ ਕਿ ਤੂੰ ਆਸਾ ਮਨਸਾ ਦੀ ਬੰਧਨੀ ਦੇ ਵਿੱਚੋਂ ਇਸ ਜੇਵਰੀ ਵਿੱਚੋਂ ਨਿਕਲ ਸਕੇ, ਤਾਂ ਫਿਰ ਵਿਸ਼ਵਾਸ ਕਰ, ਤੂੰ ਜਿਹੋ ਜਿਹਾ ਪੜ੍ਹਿਆ ਅਤੇ ਉਹ ਜਿਹਾ ਨਾ ਪੜ੍ਹਿਆ। ਅੱਜ ਸਾਡੀ ਜ਼ਿੰਦਗੀ ਇਹੋ ਹੈ, ਅਸੀਂ ਪੜ੍ਹਨ 'ਤੇ ਜ਼ੋਰ ਦੇ ਰਹੇ ਹਾਂ, ਸਾਡੇ ਤਾਂ ਆਪਸੀ ਝਗੜੇ ਨੇ, ਤੂੰ ਪੰਜ ਬਾਣੀਆਂ ਆ ਪੜ੍ਹਨਾ, ਤੂੰ ਪੰਜ ਬਾਣੀਆਂ ਆ ਪੜ੍ਹਨਾ, ਤੂੰ ਪੰਜ ਪੜ੍ਹਨਾ, ਮੈਂ ਸੱਤ ਪੜ੍ਹਨਾ, ਇੱਥੇ ਬਸ ਨਹੀਂ। ਅਸੀਂ ਕਿਸੇ ਦੇ ਵਡਿਆਈ ਕਰਨ ਲੱਗੇ ਹਾਂ, ਇੱਥੋਂ ਤੱਕ ਆਖਦੇ ਨੇ ਉਹ ਇੰਨੀਆਂ ਬਾਣੀਆਂ ਰੋਜ਼ ਪੜ੍ਹ ਕੇ ਤਾਂ ਜਲ ਪਾਣੀ ਛਕਦਾ ਸੀ ਪੜ੍ਹ ਕੇ। ਗੁਰੂ ਨੇ ਬਾਣੀ ਵਿੱਚ ਆਖਿਆ, ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਪੜ੍ਹੇ ਸੁਣੇ ਕਿਆ ਹੋਈ, ਜਾਂ ਸਹਿਜ ਨਾ ਮਿਲਿਓ ਸੋਈ। ਮਿਲਣਾ ਸੀ ਸਹਿਜ, ਅਤੇ ਸਹਿਜ ਦੀ ਅਵਸਥਾ ਇਹ ਹੈ ਕਿ ਉਸ ਸਹਿਜ ਵਿੱਚ ਉਹ ਚਾਂਦਨੀ ਚੌਂਕ ਅਤੇ ਅਨੰਦਪੁਰ ਨੂੰ ਇੱਕ ਕਰ ਸਕਦਾ ਹੈ। ਉਸ ਸਹਿਜ ਵਿੱਚ ਦਰਬਾਰ ਸਾਹਿਬ ਦੇ ਸਿੰਘਾਸਨ ਅਤੇ ਤੱਤੀ ਲੋਹ ਨੂੰ ਇੱਕ ਨਿਗਾਹ 'ਤੇ ਇੱਕੋ ਰੂਪ ਵਿੱਚ ਦੇਖ ਸਕਦਾ ਹੈ। ਉਸ ਸਹਿਜ ਵਿੱਚ ਹੀ ਅਨੰਦਪੁਰ ਅਤੇ ਮਾਛੀਵਾੜਾ ਇੱਕ ਹੋ ਸਕਦੇ ਨੇ। ਤਾਂ ਇਸ ਲਈ ਇਹ ਸਹਿਜ ਮਿਲਦਾ ਹੈ ਗੁਰਬਾਣੀ ਵਿੱਚੋਂ, ਇਹ ਸਹਿਜ ਮਿਲਦਾ ਹੈ ਪੜ੍ਹਨ ਸੁਣਨ ਅਤੇ ਧਰਮ ਗ੍ਰੰਥ ਵਿੱਚੋਂ। ਤਾਂ ਜੇ ਤੂੰ ਇਸ ਸਹਿਜ ਦੀ ਖੋਜ ਕਰੇ, ਜੇ ਸਹਿਜ ਨਾਲ ਜੁੜੇ, ਅਤੇ ਜੇ ਕੇਵਲ ਪੜ੍ਹਨ ਸੁਣਨ ਤੱਕ ਸੀਮਿਤ ਰਹੇ, ਇਹ ਹੁਣ ਆਪਾਂ ਫੈਸਲਾ ਕਰਨਾ, ਆਪਣੇ ਵੱਲ ਨਿਗਾਹ ਵੀ ਮਾਰਨੀ, ਪੜਚੋਲ ਵੀ ਕਰਨੀ ਹੈ ਕਿ ਅਸੀਂ ਕਦੋਂ ਤੋਂ ਬਾਣੀ ਸਮਝ ਪੜ੍ਹ ਰਹੇ ਹਾਂ, ਅਤੇ ਉਹ ਸਾਡੇ ਜੀਵਨ ਦਾ ਹਿੱਸਾ ਕਿੰਨੀ ਕੁ ਬਣੀ ਹੈ। ਜੇ ਨਹੀਂ ਬਣੀ ਤਾਂ ਚਲੋ ਅੱਗੇ ਸਮਝ, ਚੱਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਪਿੱਛੇ ਬੀਤਿਆ ਸਮਾਂ ਨਹੀਂ ਵੀ ਹੱਥ ਰਿਹਾ, ਅਤੇ ਆਉਣ ਵਾਲੇ ਸਮੇਂ ਵਿੱਚ ਫੈਸਲਾ ਕਰੀਏ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਆਖਦੇ ਨੇ ਉਹ ਸਾਡੇ ਜੀਵਨ ਦਾ ਹਿੱਸਾ ਬਣੇਗਾ। ਇਹੋ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਲਾਈਨ ਵਿੱਚ ਆਖ ਦਿੱਤੀ ਕਿ ਕਹਿਣ ਲੱਗੇ, ਵੇਦ ਪੁਰਾਨ ਪੜ੍ਹੇ ਜੋ ਪ੍ਰਾਣੀ
पुरानी वेद पुराण पढ़े को हे गुण वेद पुराण पढ़े को हे गुण वेद पुराण पढ़े को हे गुण बोले सो निहास वेद पुराण पाव धर्म ग्रंथ पढ़न पढ़ाण दा ए देखना ए गुण मेरे विच आ गए ने जे सहज नहीं आया ए गुण नहीं आए ता किते ए ना होवे पढ़िया गुणिया गुरु नानक पातशाह जी दे उस हुकम मुताबक के पढ़ पढ़ गड्डी लदी है पढ़ पढ़ भरी है साथ पढ़ पढ़ बेड़ी पाई है पढ़ पढ़ गड़िए खात पढ़िए जेते बरस बरस पढ़िए जेते मास नानक लेखे एक गल होर होमे चखना चाख सिर्फ गिनतियां ही ना कर दे रह जाइए असी इन्ने पाठ कर ले असी इन्नी बाणी पढ़ ली ए सोचिए कि उन्दे विच्चों संभाल किन्ना लिया सियाने गल कहंदे ने ते कमाए हुए नाल मनुख धनवान नहीं बनता भी मैं इन्नी कमाई कर ली कमाए होने नाल धन धनवान नहीं बनता बचाए हुए नाल धनवान बनता है उन्दे तू बचा किन्ना लिया सियाने कहंदे ने कि खाए हुए नाल मुख पलवान नहीं बनता बलवान नहीं बनता बल्कि पचाए हुए नाल बलवान बनता भी मैं ना पर जे पचे ही ना खादा तो की फायदा इसलिए भले गुरबाणी पढ़न सुनन दा लाभ ताए बाणी अमृत अंदर चली जाए जीवन दा हिसाब बन जाए अपा सवेर दे कल दे समागम विच भी गुरु अर्जन पातशाह जी दा पुरब ही मनाना है इन्हां शब्दां नाल खिमांदा जा चुका फतेह बुलाओ वाहिगुरु जी का खालसा वाहिगुरु जी की फतेह।